हम तो आप देख ला माँ विना ने की कीती है। मैं तो काश तो ये उम्मीद नहीं सी भी ये भी ऐ करूंगा। आप नशा लवाई अंदर ला दस ओनू। नहीं मेरी गल सुन, काश इत्थे आके मिठियां पोचे मारदा है भी इन्हें नशा छड़ता आए करता, जान के रिश्ता ले जान दे मारे ने सब इन्हें दी गिदड़ बगैड़ा दी कोई रहा है। हाँ तो 1.5 महीना लै गया की कीता, 1.5 महीना आप जाके नशा लवाउन लग गया उन्हें। नहीं नहीं भैने, मेरे को राजपाल का फोन आता हूँ, मेरी गल हूँ कहता हूँ तो मैं छड़ता नशा। ले बह जा तू चुप करके, तेनू ज्यादा पता है जेड़ी कोले रहिंदी है उदा तो तू झूठ मानदी है, फोन ते तू सच सुन लिया। हरप्रीत फोन ते सच नहीं हुंदा, बंदा दसदा किते आ ते हुंदा किते आ। हुण मैं भी ते घर छड़ के आई हां, किहदे मारी तेरे मारी भी तेनू धोखा मिल रहा। हाँ पुत सही कहिंदी है मनिंदर, तेरे मारी घर छड़ के आई है। मां देख ला वीरा गया हुण सरपंच नूं सद्दण हणा, ते आपां सारे उत्थे जावांगे ते ओह वी आउंदे आ। ते मेरी गल सुन हुण ना गोलमोल गल जी करियो, कोई लोड़ नहीं उहनूं टाइम देण दी। होर तू तेरे भीरे ने भी मैं कहता वधिया आपां ठोक के गल करांगे, आपां कहड़ा कुछ लै रखिया उहनां तों वी आपां उहनां दे काणे आ। मैं तो आप नहीं जाती माँ, कोई गल नहीं मैं तो आपकी आप कमा के रोटी खा लूंगी, पर मैं तो अपनी ऐसे यहोजे घर जाती जिथे धोखा मिलता हो। बस ठीक कुड़िए मेरी गल सुन, जे तेनू कह भी तू दस, तू कह दी भाई आ बैठे मेरे माँ प्यो जिम्मे ये करे मैं तो उम्मीद करूंगी। वो तो मैं कह दूंगी मम्मी, पर क्यों दी तू मेरे पिछे आपका घर खराब करी जानी है। मैं हूँ तेरे पिछे नहीं, हूँ तो मैं आपके पिछे करी जानी हाँ, जो आप ही आकाश ही धोखा दे जाता मैं, तो राजपाल ने तो देना ही देना सी। अच्छा जो आपके भरा की मेहर करता तो मैं ना आपकी भैन की मेहर करूंगी। मेरी गल सुन हरप्रीत, जे हुण राजपाल दा फोन आया ना तू चकना नहीं, कोई लोड़ नहीं उहदे नाल गल करन दी, उह सारा कुछ तेरे कोले झूठ बोल रहा है। नाल तू ब्लॉक करके उहनूं परे कर, कोई लोड़ नहीं गल करन दी। नाले मेरी गल सुन, हुण सरपंच आऊगा आपां सारी गल कर लांगे सरपंच मूहरे। बस उही नबेड़ा करूगा, हुण तां जिवें कहूगा आपां उवें कर लांगे। बस चाचू नूं चाजू नाल समझा देना सी, उह मिठियां जिहियां मारनगे आ के। नहीं नहीं कोई गल नहीं, आपां मिठियां नूं आपां कहड़ा कुछ लै रख्या। सरपंच साहब तुहानूं मैं सारी गल दस ही दित्ती सी, हुण तुसीं देख लो भी की फैसला करना, अज इह वी आए होए आ। फैसला दोवें बैठे तेरे आपां हाँ दोवां नूं पुछ लैणा, जिवें वी इह करनगे उवें आपां कर लांगे। मैं देखो मैं हैगा कुड़ी वाले पिंड तों, ठीक है, ये अपने है रिश्तेदार है ना, हुण आपां नूं गल तां कोई करनी पैणी है, हुण पंचायत दे विच गल जिहड़ी पहुंची हैगी इहदा कोई नबेड़ा तां करांगे बई। हाँ जी हाँ जी सही है जी गल। ते हाँ जी बई रिश्ता किहने कराया सी अपने कुड़ियां नूं? रिश्ता तां बई मैं कराया सी, मैं तैनूं दस्सदी आं, मैं वड्डी कुड़ी दा रिश्ता कराया सी, मुंडा बहुत सियाणा ते लायक है आकाशदीप है। ते फिर मैनू ए हो गया भी चल दूजी कुड़ी का भी मैं इत्थे करा दिया, जो तो बंदे वधिया गए फिर मैं वो मुंडे नाल गल चला दी भी ए कुड़ी दे रिश्ते दी, ए भी मन गए भाई वह भी मन गए भाई, मैनू भी उस गल का उदो पता नहीं सीगा भी आह गल है मुंडा नशे पत्ते करता। रब जाने भाई मुंडा नशा पहला करता सी, रब जाने मगरों लग्या, ये तो मैनू पता नहीं, पर मैं तो चंगा करके ही कराया सी। देखो भाई रिश्ता है ना करवाउंदा तां चंगे नहीं हुंदा अगला भी है ना, कुड़ी कतरी दा काम हुंदा अगले गां भी बसना हुंदा सारी उम्र लई, एक दिन दा काम हुंदा नहीं है ना। आ भी कदी पर सोनू कियां पता लग्गा भी मुंडा नशा करदा गा? सरपंच साहब वो अपनी कुड़ी ने मनिंदर ने ना एक दो बारी इहनूं देख लिया। अच्छा इह नशा पता करके बड़ा डक के आ गया सी। अच्छा ते इहनूं कुड़ी नूं शक होया, इहने फिर पड़ताल करी ते फिर उहनूं यकीन हो गया जी वाकई मुंडा नशा पता करदा, ते तां करके इहने जवाब दित्ता। मैं ना काश नूं गल करदे सुणिया सीगा इहदे नाल भी इह नशे करदा, दारू दूरू पी गलत कही जाइए उस चीज नशा दसन लग गए रिश्ता तोड़ दिया, इस चीज के खिलाफ आ गए। एक मिनट बड़े भाई तू दस भी कदे कदा ही लाने वाला काम आ? सरपंच साहब हैगे तां मेरे भरा ही आ, गल कर जिहड़ा बंदा गलत हुंदा उहनूं आपां गलती कहांगे, जे हुण साडी गलती आ जे नशे पत्ते करदा ही तां असीं इत्थे नीवीं भी पाई बैठे आ। तुसीं यार गलत काम करी जांदे हो यार, इदां तुसीं ना आपदे वड्डे भरा दी नीवीं ना पाओ बई बण के, तुसीं ना सुधरो यार, इह गल्लां चंगियां नहीं हुंदियां है ना, आपां इक बंदे नूं वी माड़ा नहीं कह सकदे हुंदे गे। चलो आपां कुड़ी वालिआं नूं वी पुछांगे वी भाई की है ना किवें की गल बनी, तुसीं किवें देखदे हो किवें इह बंदा किन्ने क नशे करदा गा, चलो आपां कर लैणे आ गल कोई गल नहीं, पर तुहाडी गलत गल आ वीरे इह। देखो सरपंच साहब तुम सियाने बंदे हो, सही किया दोनों पक्ष की गल करी जाने, कोई गल नहीं नशा पत्ता खंघ वाली शीशी पीला दे मैं वह भी मेरे ते दूषण ला आंदा, हुण दसो बंदा जावे तो जावे किधर, बीमार ते दवाई भी नहीं लै सकदा दसो मैं। चलो भाई थोड़ी कुड़ी माड़ी गल आ गई, हुण जे बंदा जे बीमार हैगा दवाई बूटी तो लैंदा ही है ना, कोई गल नहीं जे
ਕੋਈ ਇਦਾਂ ਦਾ ਲੱਗਦਾ ਫਿਰ ਵੀ ਆਪਾਂ ਦੇਖ ਲੈਣੇ ਹੈਗੇ ਪਰ ਮੈਨੂੰ ਨਹੀਂ ਲੱਗਦਾ ਕੋਈ ਜੇ ਖੰਘ ਦੀ ਦਵਾਈ ਲੈ ਜੂ ਨਸ਼ਾ ਕਰਦਾ ਹਨਾ ਬੰਦਾ ਨਹੀਂ ਬਾਈ ਜੀ ਖੰਘ ਦੀ ਦਵਾਈ ਕਿਉਂ ਮੈਂ ਉੱਤੋਂ ਫੜਿਆ ਨਾਲ ਤੇ ਇਹ ਦਵਾਈ ਪਿਆਈ ਜਾਂਦਾ ਸੀਗਾ ਚੱਲ ਖੰਘ ਦੀ ਦਵਾਈ ਬੰਦਾ ਇੱਕ ਤਾਂ ਚਮਚਾ ਲੈਂਦਾ ਹੁੰਦਾ ਕੋਈ ਅੱਧੀ ਸੀਸੀ ਤਾਂ ਨਹੀਂ ਪੀ ਜਾਂਦਾ ਹੁੰਦਾ ਨਾਲ ਇਹਦੇ ਜੇਬ 'ਚ ਹੋਰ ਸਮਾਨ ਵੀ ਨਿਕਲਿਆ ਮੈਂ ਤੈਨੂੰ ਦੱਸਿਆ ਸੀ ਨਾ ਵੀ ਹੋਰ ਵਾਧੂ ਸਮਾਨ ਨਿਕਲਿਆ ਜੇਬ 'ਚੋਂ ਉਹ ਕੀ ਨਿਕਲਿਆ ਗੋਲੀਆਂ ਸੀਗੀਆਂ ਉਹ ਦਵਾਈ ਵਾਲੀਆਂ ਤੈਨੂੰ ਮੈਂ ਕਿਹਾ ਸੀ ਡਾਕਟਰ ਦੇ ਪਤਾ ਕਰਕੇ ਆ ਜਾਂਦੇ ਆ ਐਵੇਂ ਬੋਲੀ ਜਾਂਦੀ ਆ ਤੂੰ ਐਵੇਂ ਨਾ ਪੰਚਾਇਤ 'ਚ ਨਾ ਮੈਨੂੰ ਨਾਮ ਬੁਲਵਾ ਵੀ ਕੀ ਕੀ ਸਮਾਨ ਸੀ ਕੀ ਕੀ ਸੀ ਨਾਲੇ ਨਾ ਸੀ ਆਪਾਂ ਸਰਪੰਚ ਦਿੰਦੇ ਨਾ ਕਾਸ਼ਪੁੱਤ ਮੇਰੀ ਗੱਲ ਸੁਣ ਉਦੋਂ ਤਾਂ ਤੂੰ ਵੀ ਕਹਿੰਦਾ ਸੀ ਡੇਢ ਮਹੀਨੇ ਦਾ ਟਾਈਮ ਦਿਓ ਮੇਰਾ ਭਰਾ ਸੁਧਰ ਜੂ ਤੂੰ ਕੀ ਸੁਧਾਰੇਂਗਾ ਤੂੰ ਤਾਂ ਹੱਥੀ ਇਹਨੂੰ ਨਸ਼ਾ ਕਰਾਉਣਾ ਉਹ ਨਸ਼ਾ ਕਿੱਥੋਂ ਸੀਗਾ ਜੀ ਦਵਾਈ ਸੀਗੀ ਮੈਂ ਤਾਂ ਇਹਨੂੰ ਐਂ ਵੀ ਕਿਹਾ ਸੀ ਵੀ ਚਲੋ ਆਪਾਂ ਡਾਕਟਰ ਦੇ ਚੱਲਦੇ ਹਾਂ ਐਂ ਉਹਦੇ ਵੱਡਾ ਬਾਈ ਵੀ ਗੁੱਸਾ ਹੋ ਗਿਆ ਇਹਨੇ ਤਾਂ ਸਾਡੇ ਮਾਰੀਆਂ ਕਦੇ ਅੱਗੇ ਹੱਥ ਨਹੀਂ ਚੱਕਿਆ ਸੀ ਸਾਡੇ ਤੇ ਇਹਦੇ ਕਰਕੇ ਚੱਕਿਆ ਗਿਆ ਇਹਨੇ ਗੱਲ ਬਣਾਈ ਆ ਬਿਨਾਂ ਗੱਲ ਤੋਂ ਇਹ ਚਿੱਚੜਾਂ ਵਾਲੀ ਦਵਾਈ ਨੂੰ ਚਰਸ ਬਣਾਈ ਬੈਠੀ ਆ ਮੇਰੀ ਗੱਲ ਸੁਣ ਪੁੱਤ ਮੇਰੀ ਧੀ ਝੂਠ ਨਹੀਂ ਬੋਲਦੀ ਤੁਸੀਂ ਹਰ ਇੱਕ ਗੱਲ ਤੇ ਇਹਨੂੰ ਝੂਠਾ ਪਾਈ ਜਾਂਦੇ ਹੋ ਉਹ ਮਾਤਾ ਫਿਰ ਅਸੀਂ ਝੂਠੇ ਹੋ ਗਏ ਸਿਆਣੇ ਹੋ ਗਏ ਪਰ ਜੇ ਅਸੀਂ ਡੇਢ ਮਹੀਨੇ ਦਾ ਟਾਈਮ ਲਿਆ ਸੀ ਨਾ ਜੀ ਹੈ ਡੇਢ ਮਹੀਨੇ ਦੇ ਟਾਈਮ ਦੇ ਵਿੱਚ ਮੈਂ ਆਪਦੇ ਭਰਾ ਨੂੰ ਸੁਧਾਰ ਵੀ ਦਿੱਤਾ ਸੀ 15 ਦਿਨ ਹੋ ਗਏ ਇਹਨੇ ਟੱਚ ਨਹੀਂ ਕਰਿਆ ਸੀ ਜੇ ਬੁਖਾਰ ਚੜ ਗਿਆ ਇਹਨੂੰ ਸਰਪੰਚ ਸਾਹਿਬ ਜੇ ਮੈਂ ਦਵਾਈ ਦਵਾ ਲਿਆ ਮੈਂ ਕੁਛ ਮਾੜਾ ਕਰਤਾ ਹੁਣ ਮੈਂ ਆਪਦੇ ਭਰਾ ਨੂੰ ਬਿਮਾਰ ਪਿਆ ਵੀ ਨਹੀਂ ਦੇ ਸਕਦਾ ਇਹ ਤਾਂ ਕਹਿੰਦੇ ਇਹਨੂੰ ਡੇਢ ਮਹੀਨਾ ਘਰੋਂ ਨਹੀਂ ਨਿਕਲ ਦੇਣਾ ਜੇ ਮੈਂ ਦਵਾਈ ਦਵਾਉਣ ਜਾ ਵੜਿਆ ਤੇ ਉਹਨਾਂ ਦਾ ਇਹ ਠੀਕ ਹੋ ਗਿਆ ਹੁਣ ਨਾ ਆਕਾਸ਼ ਜੇ ਬਾਈ ਨੇ ਥੱਪੜ ਮਾਰਿਆ ਕੋਈ ਗਲਤੀ ਹੋ ਤਾਂ ਹੀ ਮਾਰਿਆ ਮੈਂ ਕੀ ਸਮਾਨ ਲਿਆ ਕਿ ਬਾਈ ਨੂੰ ਫੜਾਇਆ ਤੇ ਬਾਈ ਨੂੰ ਕਿ ਆਪ ਹੀ ਦੱਸ ਦੇ ਕੀ ਕੀ ਸੀ ਗੋਲੀਆਂ ਵੀ ਸੀਗਾ ਨਸ਼ੇ ਵਾਲੀਆਂ ਜਰਦੇ ਦੀ ਪੁੜੀ ਸੀ ਹੋਰ ਬਹੁਤ ਸਮਾਨ ਸੀਗਾ ਚਲੋ ਭਾਈ ਕੋਈ ਗੱਲ ਨਹੀਂ ਛੱਡੋ ਤੁਸੀਂ ਨਾ ਇਹ ਨਾ ਗੱਲ ਵਿਗੜਦੀ ਵਿਗੜਦੀ ਬਾਲੀ ਵਾਜਣ ਦੀ ਹੁੰਦੀ ਹੈਗੀ ਤੁਸੀਂ ਸਾਰੇ ਸਿਆਣੇ ਬੈਠੇ ਹੋ ਹਨਾ ਮੇਰੀ ਵੱਡੀ ਉਮਰ ਦੀਆਂ ਬੈਠੀਆਂ ਹਨਾ ਉਹ ਬਾਈ ਵੀ ਮੇਰੇ ਤੋਂ ਵੱਡਾ ਬੈਠਾ ਹੈਗਾ ਪਰ ਤੁਸੀਂ ਚਲੋ ਗੱਲ ਨਿਬੇੜਨ ਦੀ ਕਰੋ ਜਿਵੇਂ ਤੁਹਾਨੂੰ ਭਾਈ ਠੀਕ ਲੱਗਦਾ ਹਨਾ ਉਵੇਂ ਕਰੋ ਤੁਸੀਂ ਬਸ ਸਰਪੰਚ ਸਾਹਿਬ ਅਸੀਂ ਤਾਂ ਐਂ ਕਹਿੰਦੇ ਆ ਵੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਸਾਡੇ ਨਾਲ ਜ਼ਮੀਨ ਜ਼ਬਾਨ ਕਰੀ ਆ ਆਪਦੀ ਇਹਨਾਂ ਨੇ ਕਿਹਾ ਸੀ ਵੀ ਮੇਰਾ ਤਾਂ ਵਿਆਹ ਹੋਇਆ ਹੀ ਪਿਆ ਵੀ ਉਹ ਕੁੜੀ ਦਾ ਇਹਨਾਂ ਨਾਲ ਮੰਗਣੀ ਹੋਈ ਵੀ ਹੈ ਜੀ ਡੇਢ ਮਹੀਨੇ ਦਾ ਟਾਈਮ ਦਿੱਤਾ ਅੱਜ 20 ਦਿਨ ਹੋ ਗਏ ਠੀਕ ਹੈ ਦਿਨ ਪਿੱਛੇ 15-16 ਨਹੀਂ ਰਹਿ ਗਏ ਉਹ ਦਿਨਾਂ ਤੋਂ ਬਾਅਦ ਬਸ ਅਸੀਂ ਵਿਆਹ ਕਰਕੇ ਕੁੜੀ ਨੂੰ ਲੈ ਕੇ ਜਾਣਾ ਇਹ ਗੱਲ ਨਿਬੇੜੋ ਨਾ ਮੇਰੀ ਗੱਲ ਸੁਣ ਪੁੱਤ ਅਕੇ ਵਿਆਹ ਕਰਕੇ ਲੈ ਕੇ ਜਾਣਾ ਮੇਰੀ ਪਹਿਲੀ ਧੀ ਨੂੰ ਤਾਂ ਤੁਸੀਂ ਘਰੇ ਬਿਠਾਤੀ ਡੇਢ ਮਹੀਨੇ ਤੋਂ ਪਹਿਲਾਂ ਹੀ ਬਿਠਾਤੀ ਤੇ ਦੂਜੀ ਨੂੰ ਮੈਂ ਕਿਵੇਂ ਤੋਰਦਾ ਤੁਸੀਂ ਵੀ ਗੱਲ ਕਰ ਭੈਣ ਜੀ ਹੱਕ ਸਿਰ ਦੀ ਲਾਡੀ ਮੇਰੀ ਗੱਲ ਸੁਣ ਪੁੱਤ ਉਹਦੇ ਮੈਂ ਵੀ ਵਿੱਚ ਸੀ ਛੇਤਰ ਮੇਰੇ ਵੀ ਬਰਾਬਰ ਪੈਂਦੇ ਆ ਮੈਨੂੰ ਇਹ ਵੀ ਕਹਿੰਦੇ ਆ ਵੀ ਤੂੰ ਵੀ ਉਹਦੇ ਹਾਮੀ ਭਰੀ ਸੀ ਤੂੰ ਵੀ ਪੁੱਤ ਆਪਦੀਆਂ ਗੱਲਾਂ ਤੇ ਰਹਿ ਜਿਹੜੀਆਂ ਜਵਾਨ ਕਰਕੇ ਗਿਆ ਗਾ ਉਹ ਚਾਚੀ ਇਹ ਤਾਂ ਆਪਦੇ ਲੱਛਣਾ ਕਰਕੇ ਘਰੇ ਬਿਠੇਤੀ ਅਸੀਂ ਉਹ ਆਪਦੇ ਲੈ ਲੱਛਣਾ ਕਰਕੇ ਮੰਮੀ ਵੇਖ ਬੋਲਦਾ ਕਿਵੇਂ ਰਾਜਪਾਲ ਦੇਖ ਲਓ ਬਾਈ ਇਹਦਾ ਕੀ ਹੱਕ ਬਣਦਾ ਵੀ ਮੈਨੂੰ ਐਂ ਬੋਲੇ ਰਾਜਪਾਲ ਤੂੰ ਨਾ ਬੋਲ ਪੁੱਤ ਤਾਂ ਇੱਥੋਂ ਵੱਡੀ ਐ ਉਹਨੇ ਵੱਡੀ ਤਾਂ ਹੈਗੀ ਆ ਚਾਚੀ ਫੇਰ ਜਦੋਂ ਸਿਆਣੇ ਬੈਠੇ ਆ ਨਾ ਆਪੇ ਗੱਲ ਕਰਨਗੇ ਜਿਵੇਂ ਤੈਨੂੰ ਕਹਿਣਗੇ ਉਵੇਂ ਤੂੰ ਵੀ ਮੰਨ ਲੈ ਭਾਈ ਦੇਖ ਲਓ ਸਰਪੰਚ ਸਾਹਿਬ ਹੁਣੀ ਇਹ ਕਿਵੇਂ ਬੋਲੀ ਜਾਂਦਾ ਫਿਰ ਗੁੱਸਾ ਤਾਂ ਆਉਂਦਾ ਜੀ ਸਰਪੰਚ ਸਾਹਿਬ ਠੀਕ ਹੈ ਕਿੱਥੋਂ ਗੱਲ ਕਿੱਥੇ ਕਰੀ ਇਹਨਾਂ ਨੇ ਗੱਲ ਤਾਂ ਵਿਆਹ ਦੀ ਆ ਇਹ ਦੋਨੇ ਜਾਣੀਆਂ ਘਰੇ ਆ ਕੇ ਬਹਿ ਗਿਆ ਮੇਰਾ ਘਰ ਵੀ ਪੱਟਿਆ ਗਿਆ ਪਹਿਲੀ ਗੱਲ ਤਾਂ ਇਹਨੂੰ ਚਾਹੀਦੀ ਹੈ ਜਦੋਂ ਸਾਡੀ ਮਾਂ ਹੈ ਨਹੀਂ ਘਰੇ ਮਾਂ ਗਈ ਵੀ ਆ ਤੇ ਇਹਨੂੰ ਘਰੋਂ ਆਉਣ ਦੀ ਲੋੜ ਹੀ ਨਹੀਂ ਸੀ ਗੱਲ ਤਾਂ ਇਹ ਆਪ ਵਧਾਉਂਦੀ ਆ ਚੱਲ ਕੋਈ ਗੱਲ ਨਹੀਂ ਬਾਈ ਹੁਣ ਤੂੰ ਮੇਰੀ ਗੱਲ ਸੁਣ ਤੂੰ ਸਿਆਣਾ ਬੰਦਾ ਹਨਾ ਚਲੋ ਆਪਾਂ ਬੁੜੀਆਂ ਦੀ ਗੱਲ ਨਹੀਂ ਸੁਣਦੇ ਆਲਾ ਕਹਿੰਦਾ ਪੰਚਾਇਤ ਜਨਾਨੀਆਂ ਦੀ ਸੁਣਦੀ ਆ ਬੰਦੇ ਦੀ ਅਕਸਰ ਪੰਚਾਇਤ ਸੁਣਦੀ ਹੁੰਦੀ ਆ ਹਨਾ ਗੱਲਬਾਤ ਹੁਣ ਤੁਸੀਂ ਮੇਰਾ ਵੀਰ ਬਣ ਕੇ ਨਾ ਐਂ ਨਾ ਕਰੋ ਆਪਣਾ ਹੈਗਾ ਪਿੰਡ ਦਾ ਕੰਮ ਹਨਾ ਅਤੇ ਨਾਲੇ ਆਪਣੇ ਪਿੰਡ ਦੀਆਂ ਕੁੜੀਆਂ ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਟਾਈਮ ਮਾੜਾ ਗਾ ਆਪਾਂ ਉਹਨਾਂ ਨੂੰ ਵੀ ਸਮਝਾਇਆ ਗਾ ਕੋਈ ਗੱਲ ਨਹੀਂ ਜੇ ਕੋਈ ਆਪਾਂ ਨੂੰ ਹੋਰ ਵੀ 19-21 ਲੱਗਦੇ ਨਾ ਆਪਾਂ ਫਿਰ ਵੀ ਉਹਨਾਂ ਦੇ ਕੰਨ ਖਿੱਚਾਂਗੇ ਨਾ ਬਾਈ ਇੱਕ ਮਿੰਟ ਨਾ ਬਾਈ ਜੀ ਬੁੜੀਆਂ ਦੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਪੰਚਾਇਤ ਪੰਚਾਇਤ ਹੁੰਦੀ ਕਾਹਦੇ ਆ ਵੀ ਦੋਨਾਂ ਦੇ ਪੱਖ ਦੀ ਸੁਣੀ ਬੰਦਿਆਂ ਦੀ ਵੀ ਤੇ ਬੁੜੀਆਂ ਦੀ ਵੀ ਕਿਉਂ ਇਕੱਲੇ ਬੰਦਿਆਂ ਦੀ ਕਿਉਂ ਸੁਣੀ ਜਾਊਗੀ ਕਿਉਂ ਜ਼ਿਆਦੇ ਨੇ ਸਾਡੀ ਕੋਈ ਗੱਲ ਨਹੀਂ ਸੁਣ ਸਕਦਾ ਸਾਡੇ ਵੀ ਅਧਿਕਾਰ ਨੇ ਬਾਈ ਜੀ ਇੱਕ ਮਿੰਟ ਮੈਂ ਕਰਦਾ ਗੱਲ ਚਲੋ ਕੋਈ ਨਹੀਂ ਸਰਪੰਚ ਸਾਹਿਬ ਤੁਹਾਡੀ ਗੱਲ ਅਸੀਂ ਮੰਨ ਲਈ ਜਿਵੇਂ ਤੁਸੀਂ ਕਹੋਗੇ ਅਸੀਂ ਫੈਸਲਾ ਹੀ ਮੰਨ ਲਾਂਗੇ ਪਰ ਠੀਕ ਆ ਉਹ ਨਸ਼ਾ ਪੱਤਾ ਕਰਦਾ ਉਹ ਚੱਲ ਬੋਲ ਪਿਆ ਉਹਨੇ ਨਸ਼ਾ ਪੱਤਾ ਕਰ ਲਿਆ ਕੋਈ ਗੱਲ ਨਹੀਂ ਮਾੜਾ ਮੋਟਾ ਬੰਦਾ ਖਾਂਦਾ ਸਾਰੇ ਵੀ ਐਂ ਨਹੀਂ ਵੀ ਆਪਾਂ ਡੱਕ ਕੇ ਡਿੱਗਣਾ ਜਾਂਦਾ ਕੋਈ ਕੁੜੀ ਦਿੰਦਾ ਵੀ ਨਹੀਂ ਹਨਾ ਇਹ ਤਾਂ ਹੈ ਦੂਜੀ ਗੱਲ ਆਏ ਆ ਵੀ ਇਹਦਾ ਕੀ ਹੱਕ ਬਣਦਾ ਮਨਿੰਦਰ ਨੂੰ ਘਰੇ ਭਜਾਉਣ ਦਾ ਸਾਨੂੰ ਇਹ ਗੱਲ ਦਾ ਗੁੱਸਾ ਐਂ ਕਰੋ ਆਪਾਂ ਇੱਥੇ ਬੈਠੇ ਹਾਂ ਉਹ ਬੈਠੀ ਆ ਉਹ ਮੇਰੀ ਸਹੁੰ ਖਾ ਕੇ ਕਹਿ ਦੇ ਵੀ ਮੈਂ ਉਹਨੂੰ ਘਰੋਂ ਭਜਾਇਆ ਸਰਪੰਚ ਸਾਹਿਬ ਆਪ ਆਈਏ ਝੋਲਾ ਚੱਕ ਕੇ ਉਹ ਮੈਂ ਕਿਉਂ ਆਵਾਂ ਕਿਉਂ ਨਾ ਬਾਈ ਜੀ ਜਦੋਂ ਇਹ ਕੋ ਖੁਦ ਨਸ਼ੇ ਕਰਾਉਂਦਾ ਐ ਨਹੀਂ ਪਤਾ ਕੀ ਝੂਠ ਮਾਰੇ ਹੋਣੇ ਇਹਨਾਂ ਨੇ ਮੈਨੂੰ ਗੁੱਸਾ ਨਹੀਂ ਆਉਂਦਾ ਮੈਂ ਆਪਦੀ ਭੈਣ ਕਿਉਂ ਇਹਨਾਂ ਨੂੰ ਵਿਆਹ ਕੇ ਦੇਵਾਂ ਚਲੋ ਕੋਈ ਨਾ ਰਾਜੇ ਠੰਡੇ ਰਹੋ ਹੁਣ ਤੁਸੀਂ ਨਾ ਗੱਲ ਨਿਬੇੜਨ ਦੀ ਕਰੋ ਪੁੱਤ ਬਣ ਕੇ ਸਿਆਣੇ ਬਣੀਦਾ ਹੁੰਦਾਗਾ ਗਲਤ ਹੁੰਦਾ ਮਾਂ ਪਿਓ ਦਾ ਸਿਰ ਨੀਵਾ ਹੁੰਦਾ ਇਹ ਗੱਲਾਂ ਦੇ ਵਿੱਚ ਸਰਪੰਚ ਸਾਹਿਬ ਤੁਸੀਂ ਸਾਡੀ ਗੱਲ ਸੁਣੋ ਜੀ ਗੱਲ ਪਤਾ ਕੀ ਹੈ ਹੁਣ ਮੁੰਡਾ ਮੰਗਿਆ ਹੋਇਆ ਗਾ ਪਿੰਡ ਦੇ ਵਿੱਚ ਰੌਲਾ ਪਿਆ ਹੋਇਆ ਗਾ ਹਨਾ ਵੀ ਇਹ ਮੰਗਿਆ ਹੋਇਆ ਇਹਦਾ ਵਿਆਹ ਰੱਖਿਆ ਹੋਇਆ ਇਹਨਾਂ ਨੇ ਠੀਕ ਆ ਹੁਣ ਵਿਆਹ ਤਾਂ ਰੱਖਾਂਗੇ ਅਸੀਂ ਵੀ ਇਹਨਾਂ ਨੂੰ
ਵੀ ਇੱਕ ਚੋਰ ਤੇ ਦੂਜੀ ਚਤਰਾਈ ਹੈ ਗਲਤੀ ਇਹਨਾਂ ਦੀ ਆਪਦੀ ਹੁਣ ਪੜਦੇ ਪਾਉਣ ਬਾਰੇ ਤੁਸੀਂ ਆਪ ਦੇਖ ਲਓ ਮੈਂ ਆਪ ਤਾਂ ਹੀ ਚੁੱਪ ਕਰਿਆ ਬੈਠਾ ਵੀ ਇਹਨਾਂ ਨੂੰ ਬੋਲ ਲੈਂਦੇ ਕੋਈ ਨਹੀਂ ਕਿੰਨਾ ਕਹੇ ਜਾਂਦੇ ਆ ਬੋਲ ਕੇ ਮੈਂ ਵੀ ਇਹਨਾਂ ਦੀਆਂ ਸੁਣੀ ਜਾਂਦਾ ਕੋਈ ਗੱਲ ਹੁਣ ਤੁਸੀਂ ਸਰਪੰਚ ਸਾਹਿਬ ਦੀ ਬਾਈ ਸੁਣਨੀ ਹੈ ਕਿ ਨਹੀਂ ਸੁਣਨੀ ਫਿਰ ਮੈਨੂੰ ਬੁਲਾਇਆ ਕਾਹਤੋਂ ਅਜੇ ਤੁਸੀਂ ਮੇਰੀ ਸੁਣਨੀ ਨਹੀਂ ਯਾਰ ਬਾਈ ਸਰਪੰਚ ਸਾਹਿਬ ਸਟਾਫ ਦਾ ਪੱਖ ਦੱਸਦੇ ਆ ਤੁਸੀਂ ਤਾਂ ਆਪ ਸਾਨੂੰ ਗਲਤ ਸਮਝ ਆਏ ਨੇ ਸਰਪੰਚ ਸਾਹਿਬ ਤੁਸੀਂ ਇੱਧਰ ਨਾ ਧੱਕਾ ਸਿੱਟੋ ਸਾਡੀ ਤੁਸੀਂ ਗੱਲ ਸੁਣੋ ਤੁਸੀਂ ਚੁੱਪ ਕਰੋ ਕਾਲਾ ਤੇ ਸਰਪੰਚ ਸਾਹਿਬ ਆਪੇ ਗੱਲ ਕਰਨਗੇ ਤੁਸੀਂ ਛੋਟੇ ਹੋ ਤੁਹਾਡਾ ਬੋਲਣ ਦਾ ਹੱਕ ਨਹੀਂ ਪਰ ਹੱਕ ਨਹੀਂ ਇਸ ਤਾਂ ਪਰ ਜਿਹੜੀਆਂ ਗੱਲਾਂ ਸੀਗੀਆਂ ਉਹ ਦੱਸਤੀਆਂ ਅਸੀਂ ਤਾਂ ਜਮਾਸੀ ਜਾਇਜ਼ ਗੱਲ ਕਰਾਂਗੇ ਗੱਲ ਤਾਂ ਐ ਆ ਵੀ ਕੁੜੀਆਂ ਨੂੰ ਪੁੱਛ ਲਓ ਠੀਕ ਹੈ ਉਹਦੇ ਨਾਲ ਮੰਗਣੀ ਹੋਈ ਆ ਉਹ ਕੁੜੀ ਨੂੰ ਪੁੱਛ ਲਓ ਕਿ ਭਾਈ ਇਹਦੇ ਬਸੂ ਕੇ ਨਹੀਂ ਬਸਦੀ ਜੇ ਉਹ ਜਵਾਬ ਦਿੰਦੀ ਆ ਫਿਰ ਗੱਲ ਠੀਕ ਆ ਉਹਨੂੰ ਕੀ ਪਤਾ ਬਾਈ ਯਾਰ ਜਵਾਕੜੀ ਨੂੰ ਯਾਰ ਦੱਸ ਭਾਈ ਕਾਲੇ ਮੁੱਕੂ ਵਾਲੇ ਤੂੰ ਕਰ ਵੱਡਾ ਹੈ ਤੂੰ ਇੱਕ ਮਿੰਟ ਮੇਰੀ ਗੱਲ ਸੁਣੋ ਬਾਈ ਜੀ ਮੇਰੀ ਗੱਲ ਸੁਣੋ ਚਲ ਠੀਕ ਹੈ ਇਹਨਾਂ ਤੋਂ ਗਲਤੀਆਂ ਹੋਊਗਾ ਇਹਨੇ ਪੰਚਾਇਤ 'ਚ ਇੱਕ ਵਾਰੀ ਵੀ ਸਿੱਧੀ ਗੱਲ ਨਹੀਂ ਕੀਤੀ ਉਹ ਹਜੇ ਉੱਤੇ ਪਰਦੇ ਹੋਰ ਪਾਉਂਦਾ ਜੇ ਹੁਣ ਵੀ ਇਹ ਮਾਫ਼ੀ ਮੰਗ ਲੈਂਦਾ ਚਲ ਕਿਤੇ ਨਾ ਕਿਤੇ ਫਿਰ ਵੀ ਮੈਨੂੰ ਮਾਫ਼ ਕਰ ਦਿੰਦੀ ਪਰ ਹਜੇ ਵੀ ਆਪਦੀ ਗਲਤੀ ਨਹੀਂ ਮੰਨਦਾ ਅਤੇ ਦੂਜੀ ਗੱਲ ਰਹੀ ਹਰਪ੍ਰੀਤ ਦੀ ਗੱਲ ਇਹਨੇ ਹਰਪ੍ਰੀਤ ਨੂੰ ਪੂਰਾ ਸਿਖਾਇਆ ਹੋਇਆ ਵੀ ਤੇਰੀ ਭੈਣ ਦਾ ਘਰ ਪੱਟਿਆ ਜਾਊਗਾ ਤੂੰ ਨਾ ਮਨਾ ਕਰੀ ਵਿਆਹ ਤੋਂ ਫਿਰ ਡਰਦੀ ਹੈ ਜੀ ਤੁਸੀਂ ਦੇਖ ਲਓ ਫਿਰ ਆਪਾਂ ਨਹੀਂ ਫਿਰ ਉੱਥੋਂ ਦੀ ਪੰਚਾਇਤ ਵੀ ਬੁਲਾ ਲਾਂਗੇ ਤੁਸੀਂ ਨਹੀਂ ਨਿਬੇੜਨਾ ਯਾਰ ਫਿਰ ਉਹ ਮੇਰੀ ਗੱਲ ਐਡੀ ਲੰਮੀ ਗੱਲ ਨਾ ਬਤਾਓ ਸਰਪੰਚ ਸਾਹਿਬ ਇੱਕ ਤਾਂ ਆਪਾਂ ਬੈਠੇ ਦੂਜੇ ਪਿੰਡ 'ਚ ਠੀਕ ਆ ਇਹ ਰਿਸ਼ਤੇ ਹੁੰਦੇ ਆ ਨਾ ਸਿਆਣੇ ਕਹਿੰਦੇ ਹੁੰਦੇ ਆ ਜਦੋਂ ਕੇਰਾਂ ਰੱਸਾ ਟੁੱਟ ਜੇ ਨਾ ਉਹ ਗੰਢ ਪੈ ਜਾਂਦੀ ਹੁੰਦੀ ਆ ਤੇ ਗੰਢ ਸਾਰੀ ਉਮਰ ਅੜਕਦੀ ਰਹਿੰਦੀ ਹੁੰਦੀ ਆ ਬਾਈ ਤੁਸੀਂ ਹੁਣ ਇੱਥੇ ਚੱਲ ਠੀਕ ਆ ਆਪਾਂ ਉਹਨੂੰ ਵੀ ਲੈ ਜਾਂਗੇ ਚੱਲ ਤੁਹਾਡੇ ਆਖੇ ਨਾ ਤੋਰਨਗੇ ਮੇਰੇ ਆਖੇ ਤੋਰਨਗੇ ਮੇਰੀ ਤਾਂ ਰੱਖਣਗੇ ਹੀ ਹੈ ਮੇਰੇ ਆਖੇ ਤੋਰ ਦੇਣਗੇ ਸਵੇਰ ਨੂੰ ਤੁਸੀਂ ਮੈਨੂੰ ਐਂ ਦੱਸੋ ਹੁਣ ਤਾਂ ਐਂ ਬੋਲੀ ਜਾਂਦੇ ਹੋ ਪੰਚਾਇਤ 'ਚ ਸਵੇਰ ਨੂੰ ਕਿਹੜਾ ਮੂੰਹ ਲੈ ਕੇ ਇੱਥੇ ਆਇਆ ਕਰੋਗੇ ਕਿਹੜੇ ਮੂੰਹ ਨਾਲ ਵਰਤੋਂਗੇ ਕੋਈ ਦੁੱਖ ਦੇ ਸੁੱਖ ਦੇ ਇਹ ਗੱਲਾਂ ਲੰਮੀਆਂ ਹੁੰਦੀਆਂ ਹੁਣ ਤੁਹਾਨੂੰ ਐਂ ਲੱਗਦਾ ਵੀ ਅਸੀਂ ਬੋਲ ਕੇ ਆਦਾ ਲਗੋ ਲਾਂਗੇ ਜੀ ਭਾਈ ਜੇ ਸਾਡੀ ਗਲਤੀ ਆ ਉਹ ਬਾਈ ਨਹੀਂ ਪਤਾ ਕੀ ਗੱਲ ਆ ਇਹ ਤੇਰੀ ਸ਼ਹਿ ਨਹੀਂ ਚੰਬਲਾਈ ਆ ਜਦੋਂ ਉਹਨੂੰ ਸ਼ਹਿ ਦੇਣਾਗਾ ਉਹ ਚੱਕ ਕੇ ਝੋਲਾ ਇੱਥੇ ਆ ਜਾਂਦੀ ਆ ਚੱਕ ਕੇ ਝੋਲਾ ਇੱਥੇ ਆ ਜਾਂਦੀ ਆ ਕਿੰਨੀ ਮਾੜੀ ਗੱਲ ਆ ਅੱਗੇ ਜਮਾ ਲੱਗਦੀ ਆ ਇਹ ਤੁਹਾਨੂੰ ਸ਼ਹਿ ਲੱਗਦੀ ਆ ਤੁਸੀਂ ਆਪ ਸੋਚ ਕੇ ਦੇਖੋ ਵੀ ਆਪਾਂ ਤਿੰਨ ਭਰਾ ਆਗੇ ਜੇ ਆਪਣੇ ਭੈਣ ਹੁੰਦੀ ਆਪਾਂ ਐ ਕਿਸੇ ਦੇ ਘਰੇ ਨਸ਼ੇੜੀ ਨੂੰ ਭੈਣ ਦਿੰਦੇ ਮੈਂ ਤਾਂ ਤੁਹਾਨੂੰ ਹੀ ਗਲਤ ਕਹੂੰ ਆਪਦੀ ਪੀੜੀ ਥੱਲੇ ਸੋਟਾ ਫੇਰੋ ਤੁਸੀਂ ਉਹ ਬਾਈ ਜਦੋਂ ਮੈਂ ਕਹੀ ਜਾਂਦਾ ਵੀ ਮੇਰੇ ਭਰਾ ਨੇ ਨਸ਼ਾ ਕੀਤਾ ਹੀ ਨਹੀਂਗਾ ਛੱਡੀ ਬੈਠਾ ਤੈਨੂੰ ਯਕੀਨ ਆਪਦੇ ਭਰਾਵਾਂ ਦੇ ਨਹੀਂ ਯਕੀਨ ਤੈਨੂੰ ਹੋਰ ਕਿਤੇ ਯਕੀਨ ਹੋਊਗਾ ਓਏ ਮੇਰੀ ਤਾਂ ਗੱਲ ਹੁਣ ਲਓ ਹੁਣ ਕੋਈ ਦੁਕਾਨ ਤੋਂ ਤਾਂ ਲਿਆਈ ਨਹੀਂ ਜਰਦਾ ਗੋਲੀਆਂ ਸੀਸੀਆਂ ਸੁੱਟ ਤੇ ਖੋ ਕੇ ਲਿਆਈ ਆ ਹੋਰ ਨਸ਼ਾ ਕਿਹੜਾ ਹੁੰਦਾ ਤੂੰ ਦੱਸ ਦਿਓ ਤੂੰ ਤਾਂ ਪੜਿਆ ਲਿਖਿਆ ਉਹਤੇ ਕੋਰੈਕਸ ਲਿਖਿਆ ਵਾ ਸੀ ਕ੍ਰਿਕਸ ਸੀ ਉਹ ਯਾਰ ਕੁਛ ਵੀ ਸੀ ਯਾਰ ਠੀਕ ਆ ਤੂੰ ਮੇਰੀ ਗੱਲ ਸੁਣ ਲੈ ਐਵੇਂ ਇੱਥੇ ਪੰਚਾਇਤ ਦੇ ਜਲੂਸ ਕਰਦੇ ਭੈੜੇ ਲਾ ਦਿਆਂ ਤੇ ਇਹਨਾਂ ਦਾ ਮੈਂ ਘਰੇ ਜਾ ਕੇ ਕਰੂੰ ਗੱਲ ਠੀਕ ਆ ਹੁਣ ਜਿਹੜੀ ਗੱਲ ਨਾ ਜ਼ਿਆਦਾ ਅਗਲੇ ਤੋਂ ਮੰਗ ਲਓ ਮਾਫੀ ਤੇ ਨਹੀਂ ਫਿਰ ਚਲੋ ਮੂਹਰੇ ਲੱਗੋ ਜਿਵੇਂ ਹੋਊ ਉਵੇਂ ਨਿਬੜਾਂਗੇ ਨਿਬੜਾਂਗੇ ਤਾਂ ਫੇਰ ਹੀ ਜੇ ਸਰ ਜਿਵੇਂ ਸਰਪੰਚ ਸਾਹਿਬ ਕਰਨਗੇ ਸਰਪੰਚ ਸਾਹਿਬ ਤੁਸੀਂ ਮਸਲਾ ਹੱਲ ਕਰੋ ਠੀਕ ਹੈ ਉਹ ਮੇਰੇ ਨਾਲ ਵਿਆਹੀ ਵੀ ਅਸੀਂ ਲਾਵਾਂ ਲਈਆਂ ਨੇ ਇਹਦਾ ਵਿਆਹ ਇਹਦੇ ਨਾਲ ਕਰਨਾਗਾ ਠੀਕ ਹੈ ਵੀ ਇਹਦਾ ਹੱਲ ਕਰੋ ਕੋਈ ਅਸੀਂ ਐਂ ਜਾਂਦੇ ਨਹੀਂ ਅਸੀਂ ਦੋਨੋਂ ਨੂੰ ਲੈ ਕੇ ਜਾਣਾ ਮੇਰੀ ਗੱਲ ਸੁਣੋ ਸਿਆਣੇ ਬਣੋ ਤੁਸੀਂ ਮਾਫੀ ਮੰਗ ਲਓ ਜੇ ਤੁਸੀਂ ਨਸ਼ਾ ਕਰਦੇ ਹੋ ਮਾਫੀ ਮੰਗ ਲਓ ਆ ਬੈਠਾ ਹਨਾ ਹਾਂ ਇਹ ਸਰਪੰਚ ਸਾਹਿਬ ਦੀ ਗੱਲ ਸਹੀ ਆ ਅਸੀਂ ਦੋਵੇਂ ਜਾਣੇ ਮਾਫੀ ਮੰਗ ਲੈਣਾ ਜੇ ਮਾਫੀ ਮੰਗ ਕੇ ਤੁਸੀਂ ਉਹਨਾਂ ਦਾ ਵਿਆਹ ਕਰੋਗੇ ਅਸੀਂ ਦੋਵੇਂ ਜਾਣੇ ਪੈਰੀ ਹੱਥ ਵੀ ਲਾ ਦਾਂਗੇ ਨਹੀਂ ਜਦੋਂ ਮੈਂ ਬੈਠਾ ਯਾਰ ਵਿਆਹ ਕੌਣ ਮੁਕਰੂਗਾ ਬਸ ਠੀਕ ਹੈ ਹਾਂ ਪਰ ਮੈਨੂੰ ਆਏ ਆ ਵੀ ਤੁਸੀਂ ਮੰਗਾਉਣੀ ਜੀ ਠੀਕ ਹੈ ਕੋਈ ਗੱਲ ਨਹੀਂ ਅਸੀਂ ਆਪਦੀਆਂ ਕੁੜੀਆਂ ਇਹਨਾਂ ਦੇ ਘਰੇ ਵਸਾਉਣੀਆਂ ਆਈਆਂ ਅਸੀਂ ਛੋਟੀ ਜ਼ਿੰਮੇਵਾਰੀ ਤੇ ਵੱਡੇ ਬਾਈ ਜ਼ਿੰਮੇਵਾਰੀ ਤੇ ਕੁੜੀਆਂ ਤੋਰ ਦਾਂਗੇ ਇਹਨਾਂ ਦੋਨਾਂ ਦੇ ਨਾਲ ਅਸੀਂ ਨਹੀਂ ਤੋਰਦੇ ਸਾਨੂੰ ਇਹਨਾਂ ਦੇ ਉੱਤੇ ਯਕੀਨ ਨਹੀਂ ਰਿਹਾ ਬਸ ਫਿਰ ਜਦੋਂ ਅਸੀਂ ਜ਼ਿੰਦਗੀ ਤਾਂ ਇਹਨਾਂ ਨੇ ਕੱਢਣੀ ਆ ਦੇਖ ਹੈ ਜਿਹੜੀ ਗੱਲ ਸਵੇਰ ਨੂੰ ਦੁੱਖ ਦੇਵੇ ਉਹਦਾ ਕਰੀ ਦਾ ਫਾਇਦਾ ਨਹੀਂ ਹੁੰਦਾ ਨਾ ਤਾਂ ਭਾਈ ਮੈਂ ਆ ਜ਼ਿੰਮੇਵਾਰੀ ਲਵਾਂ ਨਾ ਮੈਂ ਤੈਨੂੰ ਕਹਿਣਾ ਵੀ ਤੂੰ ਜ਼ਿੰਮੇਵਾਰੀ ਲੈ ਜ਼ਿੰਮੇਵਾਰੀ ਕਾਹਦੀ ਹੁੰਦੀ ਆ ਕਿਸੇ ਦੇ ਰਿਸ਼ਤੇ 'ਚ ਉਹ ਤਾਂ ਹੁਣ ਇਹਨਾਂ ਨੇ ਕੱਟਣਾ ਇਹ ਆਪ ਦੇਖਣ ਵੀ ਅਸੀਂ ਕਿਵੇਂ ਰਹਿਣਾ ਹੈ ਨਾ ਜੇ ਆਪ ਹੀ ਸੁਧਰ ਜਾਣਾ ਤਾਂ ਲੋੜ ਹੀ ਨਹੀਂ ਅਗਲੇ ਨੂੰ ਉਹ ਤਾਂ ਐਡੀਆਂ ਸਿਆਣੀਆਂ ਸੋਹਣੀਆਂ ਕੁੜੀਆਂ ਹੈ ਇਹੋ ਜਿਹੀਆਂ ਕੁੜੀਆਂ ਕਿੱਥੇ ਆਉਂਦੀਆਂ ਲੈ ਦੱਸ ਮੇਰੀ ਗੱਲ ਸੁਣ ਕੁਲਦੀਪ ਪੁੱਤ ਕੋਈ ਨਾ ਆਪਾਂ ਆਪਣੇ ਰਿਸ਼ਤੇਦਾਰਾਂ ਨਾਲ ਵੀ ਰਾਏ ਕਰਾਂਗੇ ਹਜੇ ਭਾਈ ਅਸੀਂ ਕੋਈ ਨਾ ਤੋਰਨ ਦਾ ਕਹੀਏ ਨਾ ਅਸੀਂ ਦੂਜੀ ਕੁੜੀ ਦੇ ਵਿਆਹ ਦਾ ਕਹੀਏ ਹਜੇ ਸਰਪੰਚ ਸਾਹਿਬ ਅਸੀਂ ਕੋਈ ਫੈਸਲਾ ਨਹੀਂ ਲੈਂਦੇ ਦੇਖ ਕਾਲੇ ਪੁੱਤ ਲੈ ਦੇਖ ਲਾ ਇੱਕ ਵਾਰੀ ਕੁੜੀ ਤੋਂ ਤਾਂ ਪੁੱਛ ਲਓ ਵੀ ਰਾਜੀ ਹੈਗੀ ਆ ਮੇਰੇ ਨਾਲ ਵਿਆਹ ਕਰਨ ਨੂੰ ਕਿ ਨਹੀਂ ਉਦੋਂ ਤਾਂ ਤੁਸੀਂ ਰਿਸ਼ਤੇਦਾਰ ਨੂੰ ਪੁੱਛਿਆ ਨਹੀਂ ਜਦੋਂ ਮੰਗਣੀ ਕੀਤੀ ਆ ਅੱਜ ਤੁਸੀਂ ਰਿਸ਼ਤੇਦਾਰ ਨੂੰ ਪੁੱਛਣ ਵਾਲੇ ਹੋਗੇ ਉਹ ਤਾਂ ਤੁਸੀਂ ਕੱਲਾ ਕੁੜੀ ਤੋਂ ਪੁੱਛ ਕੇ ਤੇ ਵਿਚੋਲਿਆਂ ਤੋਂ ਪੁੱਛ ਕੇ ਗੱਲ ਤੋੜਤੀ ਉਹ ਤੁਸੀਂ ਨਾ ਗੱਲ ਸੁਣੋ ਇੱਕ ਮਿੰਟ ਉਹ ਐ ਨਹੀਂ ਕਹਿੰਦੇ ਤੁਸੀਂ ਉਹਨਾਂ ਦੀ ਗੱਲ ਨੂੰ ਸਮਝ ਲਓ ਉਹ ਐ ਨਹੀਂ ਕਹਿੰਦੇ ਵੀ ਇਹ ਰਿਸ਼ਤਾ ਨਹੀਂ ਕਰਦੇ ਰਿਸ਼ਤਾ ਤਾਂ ਜਦੋਂ ਹੁਣ ਮੰਗਿਆ ਪਿਆ ਇਹ ਰਿਸ਼ਤਾ ਤਾਂ ਦੇਣਗੇ ਕੁੜੀ ਕੀ ਦੱਸੂਗੀ ਜਦੋਂ ਕਰਨ ਨੂੰ ਤਾਂ ਉਹਦਾ ਮਾਂ ਪਿਓ ਵੀ ਰਾਜੀ ਆ ਭਰਾ ਬੈਠਾ ਉਹ ਕਿਹੜਾ ਐ ਕਹਿੰਦਾ ਵੀ ਅਸੀਂ ਕਰਦੇ ਸਰਪੰਚ ਸਾਹਿਬ ਅਸੀਂ ਤੁਹਾਡੇ ਸਾਹਮਣੇ ਵੀ ਗੱਲ ਕਰਦੇ ਹਾਂ ਵਿਚੋਲਿਆਂ ਸਾਹਮਣੇ ਤਾਂ ਗੱਲ ਕਰਤੀ ਸੀਗੀ ਠੀਕ ਆ ਉਹਨੇ ਮੇਰੀ ਘਰ ਵਾਲੇ ਨੇ ਫੋਨ ਕਰਕੇ ਇਹਨਾਂ ਨੂੰ ਕਹੇ ਤਾਂ ਵੀ ਆਪਾਂ
ਵੀ ਤੂੰ ਆਪਦਾ ਵੱਜਿਆ ਨਾ ਪੱਟ ਤੂੰ ਕਿਹੋ ਕਰੀਏ ਨਾ ਉਹਦਾ ਤਾਂ ਜਦੋਂ ਬਸੂ ਦੇਖੀ ਜਾਊ ਇੰਨਾ ਮਾਰੀ ਨੇ ਤਾਂ ਮੈਂ ਨਹੀਂ ਆਪਦਾ ਘਰ ਬੰਨਿਆ ਮੈਂ ਆਖਿਆ ਚੱਲ ਇਹਨਾਂ ਦਾ ਕੁਛ ਬਣ ਜੂ ਜਿਹੜੀ ਚਾਰ ਰੋੜੇ ਮੇਰੇ ਕੋਲ ਜ਼ਮੀਨ ਆਊ ਮੈਂ ਇਹਨਾਂ ਨੂੰ ਦੇ ਦੂੰ ਮੈਂ ਤਾਂ ਇਹਨੂੰ ਇੰਨਾ ਵੀ ਕਿਹਾ ਸੀ ਸਰਪੰਚ ਸਾਹਿਬ ਮੈਂ ਕਿਹਾ ਵੀ ਤੁਸੀਂ ਵਿਆਹ ਤੂੰ ਨਸ਼ੇ ਛੱਡ ਦੇ ਤੁਹਾਡਾ ਵਿਆਹ ਹੋ ਜੂ ਮੈਂ ਆਪਦੇ ਹਿੱਸੇ ਦੀ ਜ਼ਮੀਨ ਵੇਚ ਕੇ ਤੁਹਾਨੂੰ ਲਾ ਕੇ ਤੁਹਾਨੂੰ ਬਾਹਰ ਭੇਜ ਦੂੰ ਤੁਸੀਂ ਤੁਹਾਡੀ ਜ਼ਿੰਦਗੀ ਬਣ ਜੂ ਪਰ ਇਹਨਾਂ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹਜੇ ਉਹ ਤੂੰ ਤਾਂ ਬਾਈ ਯਾਰ ਕੁੱਛੜ ਤੇ ਬਹਿ ਕੇ ਦਾੜੀ ਮੁੰਨੀ ਜਾਂਦਾ ਯਾਰ ਜਦੋਂ ਅਸੀਂ ਕਹੀ ਜਾਂਦੇ ਆ ਵੀ ਇਹ ਸੁਧਰ ਜੂਗਾ ਸਰਪੰਚ ਸਾਹਿਬ ਜੇ ਬੰਦਾ ਨਸ਼ਾ ਵੀ ਕਰਦਾ ਨਸ਼ਾ ਕਰਨ ਵਾਲਾ ਬੰਦਾ ਇੱਕੋ ਦਮ ਤਾਂ ਨਹੀਂ ਸੁਧਰਦਾ ਹੁੰਦਾ ਜੇ ਆਪਾਂ ਇੱਕੋ ਦਮ ਸੁਧਾਰਾਂਗੇ ਬੰਦਾ ਮਰ ਜੂਗਾ ਹੈ ਤੇ ਮੈਂ ਆਪਦੇ ਭਰਾ ਨੂੰ ਕਿਵੇਂ ਮਰਦਾ ਦੇਖ ਲੂੰਗਾ ਭਰਾ ਤੇਰਾ ਇਕੱਲੇ ਦਾ ਨਹੀਂ ਭਰਾ ਵੱਡੇ ਬਾਈ ਦਾ ਵੀ ਹੈਗਾ ਉਹ ਵੀ ਤਾਂ ਸੋਚ ਰਿਹਾ ਨਾ ਉਹ ਸਰਪੰਚ ਸਾਹਿਬ ਇਹ ਤੋਂ ਛੋਟਾ ਮੈਂ ਫਿਰ ਵੀ ਮੋਹ ਪਿਆਰ ਤਾਂ ਹੁੰਦਾ ਹੀ ਆ ਛੋਟੇ ਦਾ ਬਸ ਸਰਪੰਚ ਸਾਹਿਬ ਮੁਕਦੀ ਗੱਲ ਕਰੋ ਤੁਸੀਂ ਕੁੜੀ ਨੂੰ ਪੁੱਛੋ ਜਿਹੜੀ ਗੱਲ ਪੁੱਛਣ ਵਾਲੀ ਆ ਵੀ ਇਹਦੇ ਨਾਲ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ ਜੋ ਕਹਿ ਦੂ ਕਿ ਨਹੀਂ ਕਰਾਉਣਾ ਤਾਂ ਬਾ ਠੀਕ ਆ ਚੱਲ ਆਪਾਂ ਨੂੰ ਕੋਈ ਕੁੜੀ ਨੂੰ ਪੁੱਛ ਲੈਣਾ ਆਪਣੇ ਕੋਲ ਹੀ ਆ ਹਨਾ ਹਾਂ ਆਪਣੇ ਜਵਾਕਾਂ ਵਾਰੀ ਮੂੰਹ ਤੇ ਕਰੋ ਗੱਲ ਕਿਵੇਂ ਵਿਆਹ ਦੱਸੋ ਕਰਾਉਣਾ ਤੁਸੀਂ ਕਿ ਨਹੀਂ ਕਰਾਉਣਾ ਗਾਈ ਬਾਈ ਜਿਵੇਂ ਮੇਰੇ ਭਰਾ ਤੇ ਮਾਂ ਕਰਨਗੇ ਮੈਂ ਤਾਂ ਉਵੇਂ ਹੀ ਕਰੂੰਗੀ ਦੇਖ ਲਓ ਬਾਈ ਦੇਖੋ ਹੁਣ ਬਾਈ ਹੁਣ ਤੁਹਾਡੇ ਸਾਹਮਣੇ ਹੀ ਆ ਗੱਲ ਯਾਰ ਤੂੰ ਤਾਂ ਹੁਣ ਜਰੇ ਆਪਦੇ ਭਰਾ ਤੇ ਮਾਂ ਨਹੀਂ ਹੋ ਗਈ ਯਾਰ ਕਿਸੇ ਨਸ਼ੇ ਪੱਤੇ ਵਾਲੇ ਬੰਦੇ ਨਾਲ ਤੂੰ ਵਿਆਹ ਦੇਗਾ ਤਾਂ ਮੈਂ ਤੈਨੂੰ ਕੱਲ ਨੂੰ ਆਨੰਦ ਫੜਾ ਦੂੰ ਚੱਲ ਕੋਈ ਨੀ ਫਿਰ ਜਦੋਂ ਮਨਿੰਦਰ ਨੇ ਹੁਣ ਤੁਹਾਨੂੰ ਦੇਖ ਲਿਆ ਕੁਛ ਦੇਖ ਕੇ ਆਈ ਆ ਤਾਂ ਸਾਡੇ ਮਨ ਨੂੰ ਵੀ ਸ਼ਾਂਤੀ ਹੋਣੀ ਚਾਹੀਦੀ ਆ ਭਰਾ ਵਹਿਮ ਦਾ ਇਲਾਜ ਨੀ ਕੋਈ ਜਦੋਂ ਆਪਾਂ ਵਹਿਮ ਪਾ ਲਿਆ ਦਿਮਾਗ ਦੇ ਵਿੱਚ ਉਹਦਾ ਇਲਾਜ ਨੀ ਆਪਾਂ ਤਾਂ ਐਂ ਕਹਿੰਦੇ ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਮੈਂ ਤਾਂ ਨਹੀਂ ਨਸ਼ੇ ਕਰਦਾ ਹੈ ਤੁਹਾਨੂੰ ਜਦੋਂ ਮੇਰੇ ਤੇ ਨਹੀਂ ਬਦਲੀ ਬੈਠਾ ਹੁਣ ਉਹਦੇ ਮੇਰੀ ਗੱਲ ਸੁਣੋ ਤੁਸੀਂ ਨਵੇੜਨ ਵਾਲੀ ਗੱਲ ਕਰੋ ਤੁਸੀਂ ਅਗਲੇ ਤੋਂ ਮਾਫੀ ਮੰਗੋ ਵੀ ਭਾਈ ਹਾਂ ਸਾਥੋਂ ਗਲਤੀ ਹੋ ਗਈ ਸਾਨੂੰ ਉਹ ਤਾਂ ਬੋਲਿਆ ਗਿਆ ਮਨਿੰਦਰ ਨੂੰ ਵੀ ਬੋਲਿਆ ਗਿਆ ਚੱਲ ਭਾਈ ਅਸੀਂ ਸੁਧਰ ਕੇ ਦਿਖਾਵਾਂਗੇ ਤੇ ਜਦੋਂ ਅਸੀਂ ਮੁੜ ਕੇ ਰਿਸ਼ਤਾ ਲੈ ਲਾਂਗੇ ਜਿਹੜੀ ਗੱਲ ਕਰਨ ਵਾਲੀ ਹੁੰਦੀ ਆ ਤੁਸੀਂ ਤਾਂ ਜਿੱਦੀ ਜਾਂਦੇ ਹੋ ਯਾਰ ਅਗਲੇ ਨਾਲ ਬੈਠੇ ਅਗਲਾ ਕਿਵੇਂ ਤੁਹਾਨੂੰ ਛੱਡਣ ਅਸੀਂ ਨਹੀਂ ਮਾਫੀ ਮੰਗਦੇ ਮਾਫੀ ਮੰਗਣੀ ਆ ਤੂੰ ਮੰਗ ਲਾ ਜੇ ਉਹਨਾਂ ਨੇ ਰਿਸ਼ਤਾ ਕਰਨਾ ਉਹ ਕਰ ਦੇਣਗੇ ਜੇ ਤੇਰੀ ਭੈਣ ਆਊਗੀ ਸਾਡੇ ਘਰੇ ਤਾਂ ਨਾਲ ਤੂੰ ਆ ਜੀ ਨਹੀਂ ਲੋੜ ਨਹੀਂ ਚੱਲ ਆ ਉਹਦਾ ਬੈਠਿਆ ਰਹੋ ਘਰੇ ਲੈ ਵੇਖ ਲਾ ਲੈ ਦੇਖ ਲੈ ਭੈਣ ਜੀ ਦੇਖ ਲੋ ਜੀ ਸਾਡੇ ਘਰੇ ਬਹਿ ਕੇ ਹੁਣ ਸਾਡੇ ਦੀ ਬੱਚੇ ਐ ਕਰੀ ਜਾਂਦੇ ਹਾਂ ਤੇ ਨਿਆਣੇ ਵਾਲੀ ਗੱਲ ਉਹ ਸਿਆਣਾ ਬੈਠਾ ਰਹਿ ਗਿਆ ਚਲੋ ਕੋਈ ਗੱਲ ਨਹੀਂ ਨਿਆਣੇ ਆ ਹਨਾ ਮੈਂ ਮਾਫੀ ਮੰਗ ਲੈਣਾ ਉਹਨਾਂ ਮੰਨੂਗਾ ਤੇ ਤੁਸੀਂ ਤੁਸੀਂ ਵੀ ਥੋੜਾ ਜਿਹਾ ਨਾ ਹੁਣ ਕਰਿਓ ਵੀ ਗੁੱਸਾ ਨਾ ਕਰਿਓ ਕੋਈ ਗੱਲ ਨਹੀਂ ਚਲੋ ਉਮਰ ਹੀ ਇਹ ਜੀ ਹੁੰਦੀ ਹੈ ਨਾ ਗੁੱਸਾ ਗਿਲਾ ਆ ਜਾਂਦਾ ਫਿਰ ਵੀ ਤੁਸੀਂ ਵੀ ਸੋਚ ਲਿਓ ਚਲ ਮੈਂ ਵੀ ਇਹਨਾਂ ਦੇ ਕੰਨ ਖਿੱਚੂਗਾ ਤੇ ਕੋਈ ਨਹੀਂ ਆਪਾਂ ਕਰ ਲਾਂਗੇ ਰਾਜਾ ਚਲੋ ਕੋਈ ਨਾ ਭਾਈ ਫਿਰ ਮੈਨੂੰ ਦੱਸਿਓ ਹਨਾ ਮੇਰੀ ਗੱਲ ਸੁਣ ਪੁੱਤ ਤੇਰੇ ਮੂੰਹ ਨੂੰ ਤਾਂ ਸਾਨੂੰ ਕੋਈ ਗੁੱਸਾ ਨਹੀਂ ਠੀਕ ਹੈ ਅਸੀਂ ਤੇਰੇ ਮੂੰਹ ਕਨੀ ਦੇਖ ਕੇ ਚੱਲਦੇ ਆ ਉਹੀ ਗੱਲ ਆ ਜੀ ਕਰਦੇ ਤਾਂ ਇਹਨਾਂ ਦਾ ਚੰਗੇ ਹੀ ਨਹੀਂ ਸੀ ਪਰ ਅੱਜ ਤਾਂ ਮੇਰੀ ਵੀ ਨੀਵੀਂ ਪਵਾ ਕੇ ਛੱਡਤੀ ਇਹਨਾਂ ਨੇ ਚੱਲ ਕਾਲੇ ਜੇ ਸਮਝਦੇ ਆ ਤਾਂ ਭਾਈ ਵਧੀਆ ਗੱਲ ਹੈ ਨਹੀਂ ਫਿਰ ਦੇਖੀ ਜਾਊ ਕਿਵੇਂ ਹੋਊ ਹਾਂ ਚਲੋ ਕੋਈ ਨਹੀਂ ਤੁਸੀਂ ਦੱਸ ਦਿਓ ਇੱਥੋਂ ਤਾਂ ਇਹ ਭੱਜੇ ਨਹੀਂ ਭਾਈ ਚਲ ਠੀਕ ਆ ਠੀਕ ਆ ਕੁਲਦੀਪ ਸਿੰਘ ਮੈਨੂੰ ਫੋਨ ਆਈ ਜਾਂਦਾ ਰਖਾਲਾ ਜਿਹਾ ਬਣਾਈ ਜਾਂਦਾ ਪੰਚਾਇਤ ਉਦੋਂ ਮੈਂ ਜਾ ਕੇ ਆਉਣਾ ਹੈ ਠੀਕ ਆ ਠੀਕ ਆ ਚਲੋ ਠੀਕ ਆ ਅਸੀਂ ਵੀ ਚੱਲਦੇ ਆ ਕੀ ਯਾਰ ਕੀ ਗੱਲ ਹੋ ਗਈ ਨਾ ਤੈਨੂੰ ਇਹ ਮੈਂ ਤੂੰ ਕੀ ਕਹਿ ਕੇ ਲੈ ਕੇ ਗਿਆ ਸੀ ਵੀ ਉੱਥੇ ਕੁੱਤਿਆਂ ਨੂੰ ਨਾ ਭੌਂਕੀ ਜਾਈ ਕੋਈ ਵੱਡੇ ਛੋਟੇ ਦੀ ਸ਼ਰਮ ਹੁੰਦੀ ਆ ਕੋਈ ਤੂੰ ਬੈਠਾ ਪੰਚਾਇਤ 'ਚ ਉੱਥੇ ਲੋਪਰ ਲੋਪਰ ਲਾਈ ਰੱਖੀ ਆ ਹੈ ਉਹ ਮੈਂ ਤਾਂ ਬੋਲਿਆ ਨਹੀਂ ਹਜੇ ਜਿਵੇਂ ਮੈਂ ਬੋਲਦਾ ਹੁੰਦਾ ਗਾ ਉਹਦੇ ਹਿਸਾਬ ਨਾਲ ਕੰਟਰੋਲ ਕਰੀ ਰੱਖੀ ਜਬਾਨ ਉਹ ਲੈ ਲਈ ਡੋਲੇ ਬੋਲਿਆ ਨਹੀਂ ਤਾਂ ਫਿਰ ਗਲਤ ਵੀ ਕੀ ਕਿਹਾ ਜਿਹੜੀ ਗੱਲ ਸਹੀ ਸੀ ਉਹੀ ਗੱਲ ਕਰੀ ਅਸੀਂ ਉਹ ਮੇਰੀ ਗੱਲ ਸੁਣਦਾ ਤੂੰ ਨਾ ਆਤਰਾ ਮੂੰਹ ਰਹਿਣਾ ਨਹੀਂ ਤੂੰ ਦੇਖੀ ਜਾਈ ਜੇ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਵੇਂ ਉਹ ਨਾ ਬਈ ਤਾਂ ਉਹਦਾ ਬੰਨਣਾ ਹੀ ਨਹੀਂ ਸੀ ਤੇਰਾ ਵੀ ਪੱਟ ਦੂ ਇਹ ਉਹ ਮੇਰਾ ਤਾਂ ਪੱਟੇ ਹੀ ਪਿਆ ਤੁਸੀਂ ਆਪ ਦੇਖਿਆ ਉੱਥੇ ਉਹ ਕਿਵੇਂ ਬੋਲੀ ਜਾਂਦੀ ਸੀ ਉੱਥੇ ਪੰਚਾਇਤ ਦੇ ਵਿੱਚ ਉਹ ਬਈ ਅਗਲੀ ਨੇ ਬੋਲਣਾ ਹੀ ਆ ਜਦੋਂ ਅਗਲੀ ਸੱਚੀ ਆ ਜਦੋਂ ਆਪਦੇ 'ਚ ਗਲਤੀ ਆ ਆਪਾਂ ਨੂੰ ਨਿਮਣਾ ਪਊਗਾ ਭਾਵੇਂ ਅੱਜ ਨਿਮ ਜਾਓ ਭਾਵੇਂ ਕੱਲ੍ਹ ਨੂੰ ਨਿਮ ਜਾਓ ਉਹ ਯਾਰ ਹੁਣ ਤਾਂ ਐਂ ਕੀ ਪਤਾ ਸੀਗਾ ਵੀ ਨਸ਼ੇ 'ਚ ਤਬਦੀਲ ਹੋ ਜੂਗੀ ਖੰਘ ਵਾਲੀ ਸੀ ਸਿਣ ਦਾ ਹੁਣ ਕੀਤਾ ਦਾ ਫਾਇਦਾ ਸੀਗਾ ਹੋਰ ਫਾਇਦਾ ਗਿਆ ਉਹ ਮੈਂ ਤਾਂ ਇਹਨੂੰ ਕਹਿੰਦਾ ਸੀ ਮੈਂ ਤਾਂ ਇਹਨੂੰ ਕਹੀ ਜਾਂਦਾ ਸੀ ਕਹਿੰਦਾ ਸੀਗਾ ਵੀ ਨਾ ਕੋਈ ਨਾ ਹੋ ਜੂਗਾ ਆਪੇ ਠੀਕ ਹੋ ਜੂਗਾ ਆਪਾਂ ਦਵਾਈ ਲੈ ਆਉਣਾ ਨਹੀਂ ਨਹੀਂ ਕਿ ਮੈਂ ਸ਼ੀਸ਼ੀ ਲੈਣੀ ਆ ਲੈ ਲਾ ਸ਼ੀਸ਼ੀਆਂ ਫਿਰ ਹੁਣ ਉਹ ਮੈਨੂੰ ਕੀ ਪਤਾ ਸੀਗਾ ਵੀ ਤੇਰੇ ਦਿਲ 'ਚ ਆਹ ਕੁਛ ਚੱਲੀ ਜਾਂਦਾ ਗਾ ਮਿਲੀ ਭੁਗਤ ਸੀਗੀ ਤੁਹਾਡੀ ਤੁਸੀਂ ਯਾਰ ਨਾਲ ਮਿਲ ਕੇ ਸਕੀਮ ਪਾ ਗਏ ਤੈਨੂੰ ਐਂ ਸੀ ਵੀ ਇਹਦਾ ਨਾ ਹੋ ਜੇ ਕਿਤੇ ਲੈ ਪਰਦਾ ਨਾ ਹੋ ਜੇ ਮੇਰੇ ਹਾਂ ਬੜੀ ਸ਼ਾਂਪ ਪਾਈ ਆ ਤੂੰ ਮੈਨੂੰ ਮੈਂ ਤਾਂ ਤੈਨੂੰ ਤੇਰੇ ਵਾਸਤੇ ਤੁਰਿਆ ਫਿਰਦਾ ਤੇਰਾ ਘਰ ਬਾਂਹਦਾ ਫਿਰਦਾ ਤੂੰ ਮੈਨੂੰ ਸ਼ਾਂਪਾ ਪਾਈ ਜਾਂਦਾ ਹੈ ਉਹ ਯਾਰ ਫਿਰ ਤੂੰ ਮਗਰ ਤੀਵੀ ਨੂੰ ਕੋਈ ਭੇਜ ਲੈ ਕੇ ਆਉਣਾ ਵੀ ਮਗਰ ਆ ਜਾ ਸਾਡੇ ਚਾਹ ਲੈ ਕੇ ਆ ਆਪਾਂ ਘਰੋਂ ਲੈ ਜਾ ਚੱਕ ਕੇ ਜਿਹੜਾ ਕੁਛ ਚਾਹੀਦਾ ਆਪਾਂ ਨੂੰ ਲੈ ਦੱਸ ਉਹ ਯਾਰ ਮੈਂ ਕਦੋਂ ਬੁਲਾਈ ਆ ਉਹ ਆਪ ਆਈ ਆ ਉਹਨੇ ਕਿਤੇ ਦੇਖ ਲਿਆ ਹੋਊਗਾ ਜਦੋਂ ਮੈਂ ਤੈਨੂੰ ਕਹੀ ਜਾਂਦਾ ਸੀ ਹੌਲੀ ਗੱਲ ਕਰ ਤੂੰ ਹੀ ਕਹਿੰਦਾ ਮੇਰਾ ਸਰੀਰ ਟੁੱਟਦਾ ਗਾ ਤੂੰ ਮੇਰੇ ਤੇ ਭਾਂਡਾ ਭੰਨੀ ਜਾਂਦਾ ਸਾਰਾ ਉਹ ਨਹੀਂ ਜੜਾ ਇਹ ਤਾਂ ਤੂੰ ਹੀ ਬੈਠਾ ਅਸਲ ਤਾਂ ਲੱਡੀ ਕਮਾਲ ਆ ਯਾਰ
ਅੱਗੇ ਤੋਂ ਅਸੀਂ ਨਹੀਂ ਕਰਦੇ ਠੀਕ ਹੈ ਇੱਕ ਵਾਰੀ ਸਾਨੂੰ ਮੌਕਾ ਦੇ ਦਿਓ ਉਹ ਇੰਨੇ ਚ ਗੱਲ ਨਿਪਟ ਜਾਂਦੀ ਤੁਸੀਂ ਤਾਂ ਯਾਰ ਅਗਲੇ ਨਾਲ ਨਿਪਟੀ ਜਾਂਦੇ ਹੋ ਉੱਥੇ ਉਹ ਯਾਰ ਉਹ ਤਾਂ ਉਹਨਾਂ ਨੇ ਕਹੀ ਦਿੱਤਾ ਵੀ ਅਸੀਂ ਮਾਫੀ ਮੰਗਦੇ ਆ ਹੱਥ ਜੋੜ ਕੇ ਮਾਫੀ ਮੰਗਦੇ ਆ ਨਾ ਨਾ ਮਾਫੀ ਦਾ ਮੈਂ ਗਲਤ ਮੰਗ ਲਈ ਉੱਥੇ ਮੈਨੂੰ ਲੱਗਦਾ ਮੰਗਣੀ ਨਹੀਂ ਚਾਹੀਦੀ ਜਿਹੜੀ ਤੂੰ ਗੱਲ ਮੇਰੇ ਤੇ ਕਹਿੰਦਾ ਨਾ ਵੀ ਮੈਂ ਕਰਦਾ ਉਹ ਮੈਂ ਤੇਰਾ ਘਰ ਪੱਟ ਕੇ ਕੀ ਲੈਣਾ ਯਾਰ ਉਹ ਯਾਰ ਫਿਰ ਤੂੰ ਨਸ਼ਾ ਪੱਤਾ ਤਾਂ ਹੁਣ ਤੂੰ ਹੀ ਕਰਾਇਆ ਮੈਨੂੰ ਜਿਹੜਾ ਕੁਛ ਕਰਾਇਆ ਜਿੰਨਾ ਕੀਤਾ ਗਾ ਕੀਤਾ ਵੀ ਕੁਛ ਨਹੀਂ ਨਾਲੇ ਤਾਂ ਵੀ ਭਾਂਡਾ ਭੰਨਿਆ ਗਿਆ ਸਿਰ ਆਹੋ ਲੈ ਮੈਂ ਫੜ ਕੇ ਕਰਾਤਾ ਨਾ ਆ ਚੰਗੀ ਸ਼ਾਬਾਸ਼ ਦਿੱਤੀ ਆ ਤੂੰ ਮੈਨੂੰ ਆ ਦੇਖ ਲੈ ਬਾਈ ਚੰਗੀ ਸ਼ਾਬਾਸ਼ ਦੇ ਜਾਂਦਾ ਤੇ ਨਾ ਕਰ ਲਾ ਗੱਲ ਯਾਰ ਮੈਂ ਤਾਂ ਆਪੇ ਜਿਹੜਾ ਕੁਛ ਦੇਖੀ ਜੋ ਤੁਸੀਂ ਦੋਨਾਂ ਨੇ ਮੈਨੂੰ ਦੇਤੀ ਸ਼ਾਬਾਸ਼ ਕਮਾਲ ਵਾਲਾ ਦੇਖ ਲੈ ਹਜੇ ਵੀ ਜਾ ਕੇ ਮੂੰਹ ਬਣਾ ਕੇ ਭੱਜ ਗਿਆ ਇਹਦਾ ਕਿੰਨਾ ਕਰ ਲਓ ਉਨਾ ਹੀ ਥੋੜਾ ਗਾ ਜਿੰਨਾ ਕਰ ਲਓ ਉਹ ਚੰਗੇ ਦਾ ਟਾਈਮ ਹੀ ਨਹੀਂ ਉਹ ਸਦਾ ਗਲਤੀ ਤਾਂ ਮੇਰੀ ਆ ਸਾਰੀ ਸੋਡੀ ਵੀ ਨਹੀਂ ਜਿਹੜਾ ਮੈਂ ਤੁਹਾਨੂੰ ਸਿਰ ਚੜਾ ਲਿਆ ਮੇਰੀ ਗਲਤੀ ਆ ਮੈਂ ਆਪਦਾ ਘਰ ਪੱਟ ਲਿਆ ਇਹਦੇ ਪਿੱਛੇ ਕੋਈ ਨਾ ਆ ਜਾਂਦੇ ਬੇਬੇ ਨੂੰ ਲੈ ਕੇ ਨਾ ਇਕੱਲੀ ਮਨਿੰਦਰ ਨੂੰ ਲੈ ਕੇ ਆਊਂਗਾ ਦੇਖਦਾ ਹੁਣ ਮੈਂ ਕਿਵੇਂ ਇਹਦਾ ਹਰਪ੍ਰੀਤ ਨਾਲ ਰਿਸ਼ਤਾ ਹੋਊਗਾ ਓਏ ਆਹੀ ਟੱਕਰਾਂ ਮਾਰਦਾ ਸੀ ਤੇਰੇ ਨਾਲ ਮੈਂ ਵੀ ਨਾਲੇ ਤਾਂ ਆਪਦਾ ਘਰ ਪੱਟੇਗਾ ਨਾਲੇ ਜੇ ਕੋਈ ਉਨੀਕੀ ਹੋਊਗੀ ਦੋਨੇ ਭਰਾ ਇੱਕ ਦੂਜੇ ਦੇ ਬੈਰੀ ਬਣੋਗੇ ਬੈਰ ਬਣੋਗੇ ਇੱਕ ਦੂਜੇ ਨਾਲ ਆ ਗਈਆਂ ਨਾ ਉਹੀ ਗੱਲਾਂ ਮੂਹਰੇ ਹੁਣ ਗੱਲ ਤਾਂ ਤੇਰੀ ਸਹੀ ਹੈ ਬਈ ਮੈਂ ਤਾਂ ਇਹਦਾ ਇੰਨਾ ਕਰਦਾ ਸੀਗਾ ਵੀ ਕੋਈ ਨਹੀਂ ਮੇਰੇ ਭਰਾ ਦਾ ਘਰ ਵਸ ਜੂਗਾ ਇਹ ਅੱਜ ਮੈਨੂੰ ਦੇਖ ਲਾ ਮੈਨੂੰ ਮਾੜਾ ਬਣਾ ਗਿਆ ਕਿ ਤੂੰ ਮੈਨੂੰ ਨਸ਼ਾ ਕਰਾਉਂਦਾ ਸੀ ਵੀ ਅੱਗੇ ਤੈਨੂੰ ਪਹਿਲਾਂ ਮੈਂ ਨਸ਼ਾ ਕਰਾਉਂਦਾ ਹੁੰਦਾ ਸੀਗਾ ਉਹ ਮੇਰੀ ਗੱਲ ਸੁਣਾ ਇਹ ਜਿਹੀਆਂ ਗੱਲਾਂ ਦੇ ਨਾ ਜਿਹੜੇ ਫੈਸਲੇ ਹੁੰਦੇ ਆ ਇਹ ਐਂ ਮਹੀਨੇ ਡੇਢ ਮਹੀਨਿਆਂ 'ਚ ਨਹੀਂ ਲਏ ਜਾਂਦੇ ਹੁੰਦੇ ਇਹ ਸਾਰੀ ਉਮਰ ਦੇ ਰਿਸ਼ਤੇ ਹੁੰਦੇ ਆ ਤੂੰ ਆਪ ਸੋਚ ਤੂੰ ਮਹੀਨਾ ਡੇਢ ਮਹੀਨਾ ਇਹਨੂੰ ਘੁੱਟ ਕੇ ਰੱਖ ਲੈਂਦਾ ਹੈ ਵੀ ਚੱਲ ਗੱਲ ਦੱਬੀ ਰਹਿੰਦੀ ਉਦੋਂ ਬਾਅਦ ਤਾਂ ਗੱਲ ਸਾਹਮਣੇ ਆਉਂਦੀ ਉਹਦੀ ਜਵਾਕੜੀ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਯਾਰ ਮੇਰੀ ਤਾਂ ਬਈ ਅਕਲ ਤੇ ਪੜਦਾ ਪੈ ਗਿਆ ਸੀ ਜਿਹੜਾ ਮੈਂ ਇਹਦਾ ਸਾਥ ਦੇਣ ਲੱਗ ਗਿਆ ਉਹ ਮੈਨੂੰ ਤਾਂ ਐਂ ਸੀ ਚੱਲ ਭਰਾ ਗਾ ਭਰਾ ਦਾ ਘਰ ਵਸ ਜੂਗਾ ਹੁਣ ਮੈਨੂੰ ਕੀ ਪਤਾ ਸੀਗਾ ਵੀ ਇਹ ਹਟਣਾ ਹੀ ਨਹੀਂ ਉਹ ਭਰਾ ਤਾਂ ਮੈਂ ਵੀ ਹਾਂ ਤੁਹਾਡਾ ਸੋਥੋਂ ਵੱਡਾ ਵੀ ਹਾਂ ਲੋਕ ਐਵੇਂ ਤਾਂ ਨਹੀਂ ਕਹਿੰਦੇ ਹੁੰਦੇ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਪਤਾ ਲੱਗਦਾ ਹੁੰਦਾ ਸਹੀ ਗੱਲ ਆ ਬਾਈ ਤੇਰੀ ਚੱਲ ਕੋਈ ਨਹੀਂ ਹੁਣ ਦੇਖਦੇ ਹਾਂ ਇਹਨੂੰ ਹੁਣ ਕੀ ਕਰਦਾ ਗਾ ਫਿਰ ਐਂ ਕਿਹੜਾ ਆਪਣੇ ਤੋਂ ਬਿਨਾਂ ਇਹ ਡੋਲਾ ਲਿਆਊਗਾ ਨਸ਼ਾ ਤਾਂ ਇਹਨੂੰ ਛੱਡਣਾ ਹੀ ਪਊਗਾ